नमस्कार जी, मैं हाँ तुहाड़ा अपना बलविंदर हाली ते तुसी देख रहे हो पंजाब डेयरी। चरणजीत सिंह भुल्लर बठिंडे लिखता है कि अस्तीफे मगरों रोपूश हो गए बुजुर्ग ढींडसा। अकाली नेता ढींडसा की सूह लैण में जुटे हुए ने और जी राज्यसभा है भारत की उस 41 मैंबर पार्लीमेंट ढींडसा तो भी वड्डी उम्र के है। जे वो वड्डी उम्र के काम करते हैं तो ढींडसा की होया। श्रोमणी अकाली दल के सीनियर नेता ढींडसा अस्तीफा देने मगरों लुक गए हैं, यानी रूह पोश हो गए हैं, जिन्हों का नेड़लियां भी कोई थौ पता नहीं लग रहा। श्रोमणी अकाली दल की पटियाला रैली मगरों ही ढींडसा रोपूशी चो बाहर आ सकते हैं। सीनियर अकाली नेता भी ढींडसा के हर टिकाने तक पहुँच कर चुके ने, किसी के हाथ पले कुछ नहीं पिया। सरकारी खुफिया तंत्र भी गुझे रूप च ढींडसा के पते टिकाने की सूह लैन च जुटिया होया है। पता लगा है ढींडसा के नेड़लियां ते सके संबंधियों तो भी अकाली ढींडसा के पते टिकाने बारे पुछगिछ करन विच फेल रहे। सबका मुख्यमंत्री प्रकाश सिंह बादल ने पिछली दिनी किया है कि ढींडसा साहब नाराज़ नहीं, बुजुर्ग हो गए। खुद ढींडसा ने अपने इस्तीफे च वड्डी उम्र ते सेहत की गल आखी है कि ढींडसा सचमुच बुढ़े हो गए। इस तो भी चर्चे छिड़े हुए ने। एक सवाल है, श्रोमणी अकाली दल च सब तो वड्डी उम्र के सबका मुख्यमंत्री प्रकाश सिंह बादल हैं जो 93 साल के है। उम्र के लिहाज नाल दूजे नंबर से सुखदेव सिंह ढींडसा हैं, जिन्हों की जन्म मिति 9 अप्रैल 1936 है तो 80 वरिया के है। पार्टी में तीजे नंबर से रणजीत सिंह ब्रह्मपुरा का आता है जो 80 वरिया के है तो उन्होंने जन्म तरीक 8 नवंबर 1937 है। पार्टी अंदर चौथे नंबर से उम्र के पक्षों बलविंदर पूंदड़ आते हैं, जिन्हों का जन्म 20 सितंबर 1944 है तो करीब 74 वरिया के है। मौजूदा राज्यसभा दी उम्र ते नज़र मारीे तो राज्यसभा 41 मैंबर पार्लीमेंट ढींडसा तो भी वड्डे हैं। इन्हां चों 19 मैंबर की उम्र का हिसाब किताब ढींडसा तो किते उत्ते है। सबका मुख्यमंत्री प्रकाश सिंह बादल दे पिंड बादल विच हुण बादल दा हाणी इको व्यक्ति है, जिसका हाल चाल पुछण वास्ते बादल उहदे घर भी जांदे रहिंदे ने। पंजाब डायरी हुण फेसबुक ते भी, जिथे साडे नाल जुड़ चुके हैं पंजाब दे कई सीनियर पत्रकार। पल पल दी खबर अते कई कुछ करदे ने लाइव। फेसबुक ते साडे ग्रुप नूं ज्वाइन करो। इस ग्रुप विच तुसी अपने विचार भी पा सकदे हो ताकि लोकां तक तुहाडे विचार पहुंच सकन। ग्रुप नाल जुड़ रहे ने हर रोज सैकड़े लोग। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਨੀਲ ਜਾਖੜ ਨੇ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੰਗਾਰਿਆ ਤੇ ਆਖਿਆ ਕਿ ਉਹ ਦੱਸਣ ਕਿ ਬਹਿਬਲ ਕਲਾਂ ਵਿੱਚ ਗੋਲੀ ਕਿਸ ਦੇ ਹੁਕਮਾਂ ਤੇ ਚਲਾਈ ਗਈ। ਜਾਖੜ ਨੇ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਰੈਲੀ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ। ਉਹਨਾਂ ਆਖਿਆ ਕਿ ਜਦੋਂ ਤੋਂ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਜਨਤਕ ਹੋਈ ਹੈ, ਪਰ ਕੋਈ ਅਕਾਲੀ ਦਲ ਦੇ ਪ੍ਰਧਾਨ ਨੂੰ ਇਹ ਪੁੱਛੇ ਕਿ ਬਹਿਬਲ ਕਲਾਂ ਵਿਖੇ ਗੋਲੀ ਕਿਸ ਦੇ ਕਹਿਣ ਤੇ ਚਲਾਈ ਗਈ ਜਿਸ ਵਿੱਚ ਨਿਰਦੋਸ਼ ਸਿੱਖ ਮਾਰੇ ਗਏ। ਉਹਨਾਂ ਆਖਿਆ ਕਿ ਸੁਖਬੀਰ ਬਾਦਲ ਦੀ ਪਾਰਟੀ ਦੇ ਆਪਣੇ ਟਕਸਾਲੀ ਆਗੂ ਵੀ ਹੁਣ ਇਹਨਾਂ ਤੋਂ ਇਹੀ ਸਵਾਲ ਪੁੱਛ ਰਹੇ ਨੇ। ਜਾਖੜ ਨੇ ਆਖਿਆ ਕਿ ਅਫਸੋਸ ਦੀ ਗੱਲ ਹੈ ਕਿ ਅੱਜ ਸੁਖਬੀਰ ਸਿੰਘ ਬਾਦਲ ਦੀਆਂ ਕੀਤੀਆਂ ਗਲਤੀਆਂ ਕਰਕੇ 93 ਸਾਲ ਦੀ ਉਮਰ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਬਿਰਧ ਅਵਸਥਾ ਵਿੱਚ ਆਪਣੀ ਸਾਖ ਬਚਾਉਣ ਲਈ ਰੈਲੀ ਵਿੱਚ ਲੋਕਾਂ ਨੂੰ ਬੁਲਾਉਣ ਲਈ ਘਰੋਂ ਘਰੀ ਜਾਣਾ ਪੈ ਰਿਹਾ ਹੈ। ਜਾਖੜ ਨੇ ਆਖਿਆ ਕਿ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਉਹਨਾਂ ਦਾ ਸਾਥ ਛੱਡਣ ਲੱਗੇ ਨੇ ਤੇ ਟਕਸਾਲੀ ਆਗੂਆਂ ਦਾ ਇਖਲਾਕ ਜਾਗ ਪਿਆ ਤੇ ਸੁਖਬੀਰ ਸਿੰਘ ਬਾਦਲ ਦੀ ਪਟਿਆਲਾ ਰੈਲੀ ਵਿੱਚ ਸਵਾਈ ਪ੍ਰਕਾਸ਼ ਸਿੰਘ ਬਾਦਲ ਤੋਂ ਕੋਈ ਹੋਰ ਟਕਸਾਲੀ ਆਗੂ ਨਹੀਂ ਜਾ ਰਿਹਾ। ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਆਖਿਆ ਕਿ ਲੰਬੀ ਹਲਕੇ ਵਿੱਚ ਕਿੱਲਿਆਂਵਾਲੀ ਦੀ ਅਨਾਜ ਮੰਡੀ ਵਿੱਚ ਇਸ ਰੈਲੀ ਵਿੱਚ ਪੰਜਾਬ ਭਰ ਤੋਂ 2 ਲੱਖ ਲੋਕ ਸ਼ਿਰਕਤ ਕਰਨਗੇ। ਰੈਲੀ ਦੀ ਤਿਆਰੀ ਕਰ ਰਹੇ ਪ੍ਰਬੰਧਕਾਂ ਨੂੰ ਆਖਿਆ ਕਿ ਉਹ ਯਕੀਨੀ ਬਣਾਉਣ ਕਿ ਪੰਜਾਬ ਦੇ ਕੋਨੇ ਕੋਨੋ ਤੋਂ ਆਉਣ ਵਾਲੇ ਸਾਰੇ ਲੋਕ ਭਾਰੀ ਇਕੱਠ ਦੇ ਬਾਵਜੂਦ ਰੈਲੀ ਵਾਲੇ ਪੰਡਾਲ ਤੱਕ ਸਮੇਂ ਸਿਰ ਪੁੱਜ ਸਕਣ। ਉਹਨਾਂ ਆਖਿਆ ਕਿ ਰੈਲੀ ਵਿੱਚ ਕਿਸੇ ਲਈ ਅਪਸ਼ਬਦ ਨਹੀਂ ਬੋਲੇ ਜਾਣਗੇ, ਪਰ ਸੁਖਬੀਰ ਸਿੰਘ ਬਾਦਲ ਦੇ ਗ੍ਰਹਿ ਮੰਤਰੀ ਹੁੰਦਿਆਂ ਵਾਪਰੀਆਂ ਪੰਥ ਵਿਰੋਧੀ ਘਟਨਾਵਾਂ ਵਿੱਚ ਉਹਨਾਂ ਦੀ ਭੂਮਿਕਾ ਨੂੰ ਜ਼ਰੂਰ ਉਜਾਗਰ ਕੀਤਾ ਜਾਏਗਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਰੈਲੀ ਦਾ ਮਕਸਦ ਕੀ ਹੈ ਤੇ ਰੈਲੀ ਦਾ ਨਾਂ ਕੀ ਹੈ ਤੇ ਉਹ ਨਹੀਂ ਦੱਸ ਸਕੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਵਿਧਾਇਕ ਕਾਕਾ ਰਣਦੀਪ ਸਿੰਘ ਅਮਲੋਹ ਤੋਂ ਇਹ ਕਹਿ ਰਹੇ ਹੈ ਕਿ ਕਾਂਗਰਸ ਸਰਕਾਰ ਨੂੰ ਰੈਲੀ ਕਰਨ ਦੀ ਕੀ ਲੋੜ ਹੈ, ਤਾਂ ਉਹਨਾਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੱਤਾ। ਬਰਗਾੜੀ ਕਾਰਡ ਸੰਬੰਧੀ ਸਮਾਜਿਕ ਜਾਗਰਤੀ ਫਰੰਟ ਵੱਲੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵਿਰੁੱਧ ਅਦਾਲਤ ਵਿੱਚ ਅਪਰਾਧਿਕ ਮਾਮਲਾ ਦਾਇਰ ਕੀਤਾ ਗਿਆ। ਸੰਸਥਾ ਵੱਲੋਂ ਦੋਵਾਂ ਵਿਰੁੱਧ ਧਾਰਾ 304, 307, 295 ਤੇ 34 IPC ਤਹਿਤ ਮੁਕੱਦਮਾ ਚਲਾਏ ਜਾਣ ਦੀ ਅਪੀਲ ਦਾਇਰ ਕੀਤੀ ਗਈ ਹੈ।
ਜਥੇਬੰਦੀ ਦੇ ਚੇਅਰਮੈਨ ਜਗਦੀਪ ਸਿੰਘ ਗਿੱਲ ਵੱਲੋਂ ਦਾਇਰ ਕੀਤੇ ਇਸ ਮਾਮਲੇ ਵਿੱਚ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਬਰਗਾੜੀ ਕਾਂਡ ਲਈ ਉਕਤ ਦੋਵੇਂ ਪਿਓ ਪੁੱਤਰ ਜ਼ਿੰਮੇਵਾਰ ਨੇ। ਜੱਜ ਸਮੀਤ ਸੱਭਰਵਾਲ ਨੇ ਸੰਸਥਾ ਦੀ ਸ਼ਿਕਾਇਤ ਨੂੰ ਸਵੀਕਾਰ ਕਰ ਲਿਆ। ਇਸ ਮਾਮਲੇ ਦੀ ਅਗਲੀ ਸੁਣਵਾਈ 9 ਅਕਤੂਬਰ ਨੂੰ ਹੋਏਗੀ। ਬਦਸਲੂਕੀ ਸੰਬੰਧੀ ਕੇਸ ਵਿੱਚ ਘਿਰੇ ਪੰਜਾਬ ਪੁਲਿਸ ਦੇ AIG ਰਣਧੀਰ ਸਿੰਘ ਉੱਪਲ ਦੀਆਂ ਮੁਸ਼ਕਲਾਂ ਵੱਧ ਗਈਆਂ। ਅਡੀਸ਼ਨਲ ਤੇ ਸੈਸ਼ਨ ਜੱਜ HS ਧਾਲੀਵਾਲ ਨੇ AIG ਰਣਧੀਰ ਸਿੰਘ ਉੱਪਲ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਦੀ ਅਰਜ਼ੀ ਰੱਦ ਕਰ ਦਿੱਤੀ। AIG ਨੇ ਆਪਣੀ ਗ੍ਰਿਫਤਾਰੀ ਤੇ ਰੋਕ ਲਾਉਣ ਸੰਬੰਧੀ ਅਡੀਸ਼ਨਲ ਸੈਸ਼ਨ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਸੀ। AIG ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ। ਪੁਲਿਸ ਦਾਅਵਾ ਕਰ ਰਹੀ ਹੈ ਕਿ ਉੱਪਲ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇੱਕ ਵਿਦਿਆਰਥਣ ਨੇ ਉੱਪਲ ਖਿਲਾਫ ਜਿਨਸੀ ਸ਼ੋਸ਼ਣ ਤੇ ਪਿਸਤੌਲ ਦੀ ਨੋਕ ਤੇ ਬਦਸਲੂਕੀ ਕਰਨ ਦੀ ਦੋਸ਼ ਮੜੇ ਸਨ। ਕੁੜੀ ਨੇ ਪੁਲਿਸ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਉਸ ਨੂੰ ਪਿਛਲੇ 3 ਮਹੀਨਿਆਂ ਤੋਂ AIG ਲਗਾਤਾਰ ਫੋਨ ਕਰਕੇ ਸਰੀਰਕ ਸੰਬੰਧ ਬਣਾਉਣ ਲਈ ਮਜਬੂਰ ਕਰ ਰਿਹਾ ਹੈ। ਇਸ ਮਾਮਲੇ ਦੀ ਜਾਂਚ ਮਹਿਲਾ IPS ਅਧਿਕਾਰੀ ਵਿਭੂ ਰਾਜ ਨੇ ਕੀਤੀ। ਉਹਨਾਂ ਰਣਧੀਰ ਸਿੰਘ ਉੱਪਲ ਖਿਲਾਫ ਮਾਮਲਾ ਦਰਜ ਕਰਨ ਦੀ ਸਿਫਾਰਿਸ਼ ਕੀਤੀ। ਇਸ ਤੋਂ ਬਾਅਦ ਅੰਮ੍ਰਿਤਸਰ ਦੇ ਕੈਂਟ ਥਾਣੇ ਵਿੱਚ AIG ਰਣਧੀਰ ਸਿੰਘ ਖਿਲਾਫ ਬਲਾਤਕਾਰ ਸਮੇਤ ਹੋਰ ਕਈ ਸੰਗੀਨ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਚੰਡੀਗੜ੍ਹ ਤੋਂ ਖਬਰ। ਸਾਧਵਾਂ ਨੂੰ ਨਪੁੰਸਕ ਬਣਾਉਣ ਦੇ ਕੇਸ ਵਿੱਚ ਪੰਚਕੁਲਾ ਦੀ CBI ਅਦਾਲਤ ਨੇ ਡੇਰਾ ਸਿਰਸਾ ਦੇ ਮੁਖੀ ਰਹੇ ਗੁਰਮੀਤ ਰਾਮ ਰਹੀਮ ਸਿੰਘ ਨੂੰ ਜ਼ਮਾਨਤ ਦੇ ਦਿੱਤੀ ਹੈ, ਪਰੰਤੂ ਜਦ ਤੱਕ ਬਲਾਤਕਾਰ ਦੇ ਕੇਸ ਚੱਲਦੇ ਰਹਿਣਗੇ ਡੇਰਾ ਮੁਖੀ ਜੇਲ੍ਹ 'ਚ ਤੜਿਆ ਰਹੇਗਾ। ਚੇਤੇ ਰਹੇ ਕਿ 23 ਅਗਸਤ ਨੂੰ CBI ਦੇ ਸਪੈਸ਼ਲ ਜੁਡੀਸ਼ਲ ਮੈਜਿਸਟ੍ਰੇਟ ਨੇ ਇਸ ਕੇਸ ਵਿੱਚ ਜ਼ਮਾਨਤ ਦੇਣ ਤੋਂ ਨਾਂਹ ਕਰ ਦਿੱਤੀ ਸੀ, ਫਿਰ ਅਪੀਲ ਕੀਤੀ ਗਈ। ਇਹ ਅਪੀਲ ਡੇਰਾ ਮੁਖੀ ਨੂੰ ਜੇਲ੍ਹ ਭੇਜਣ ਵਾਲੇ ਜੱਜ ਮਾਣਯੋਗ ਜਗਦੀਪ ਸਿੰਘ ਦੀ ਕੋਰਟ ਵਿੱਚ ਲੱਗੀ, ਜਿਨ੍ਹਾਂ ਕਾਨੂੰਨੀ ਪੱਖ ਵੇਖਦਿਆਂ ਗੁਰਮੀਤ ਰਾਮ ਰਹੀਮ ਸਿੰਘ ਨੂੰ ਜ਼ਮਾਨਤ ਦੇ ਦਿੱਤੀ ਹੈ। ਇੱਕ ਹੋਰ ਖਬਰ। ਖੇਡ ਜਗਤ ਨਾਲ ਜੁੜੀ ਚੰਡੀਗੜ੍ਹ ਤੋਂ ਹਾਕੀ ਓਲੰਪੀਅਨ ਬਲਬੀਰ ਸਿੰਘ ਨੂੰ ਸਾਹ ਲੈਣ ਵਿੱਚ ਤਕਲੀਫ ਹੋਣ ਕਾਰਨ ਹਸਪਤਾਲ 'ਚ ਭਰਤੀ ਕੀਤਾ ਗਿਆ ਹੈ। ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸੈਂਟਰ ਫਾਰਵਰਡ ਰਹੇ ਬਲਬੀਰ ਸਿੰਘ 94 ਸਾਲਾਂ ਦੇ PGI ਚੰਡੀਗੜ੍ਹ ਜ਼ੇਰੇ ਇਲਾਜ ਹਨ। ਉਹਨਾਂ ਦੀ ਦੇਖਭਾਲ ਕਰ ਰਹੇ ਡਾਕਟਰਾਂ ਨੇ ਕਿਹਾ ਉਹਨਾਂ ਦੀ ਹਾਲਤ ਗੰਭੀਰ ਹੈ, ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਹੈ।